Excuse me. Hello, coconut. Hello. Yes. How much? 35. 35 baht. One chup. One. ਸਮਾਨ ਵਗੈਰਾ ਰੱਖਤਾ ਆਪਾਂ ਹੋਸਟਲ ਦੇ ਵਿੱਚ। ਸੋ ਕੁਝ ਕੱਪੜੇ ਸੀ ਧੋਣ ਵਾਲੇ, ਬਹੁਤ ਦਿਨਾਂ ਦੇ ਸੋਚਿਆ ਸੀ ਬੈਂਕਾਕ ਧੋਵਾਂਗੇ, ਪਰ ਇਹ ਫੁਕਟ 'ਚ ਧੋਣੇ ਪੈਣੇ ਲੱਗਦਾ, ਕਿਉਂਕਿ ਬੈਂਕਾਕ 'ਚ ਆਪਾਂ ਜ਼ਿਆਦਾ ਰੁਕਾਂਗੇ। ਤਾਂ ਪੁੱਛਦੇ ਹਾਂ ਥੱਲੇ ਕਿੱਥੇ ਲਾਂਡਰੀ ਸਰਵਿਸ ਕੀ ਹਿਸਾਬ ਕਿਤਾਬ ਆ, ਅਤੇ ਚੱਲਦੇ ਹਾਂ ਨਾਲੇ ਫੁਕੇਟ ਟਾਊਨ ਨੂੰ ਥੋੜ੍ਹਾ ਮੋਟਾ ਐਕਸਪਲੋਰ ਕਰਦੇ ਹਾਂ। ਉਹ ਆਪਣੇ ਸ਼ੂਜ਼ ਪਏ ਆ। ਹੋਸਟਲ ਵੀ ਵਧੀਆ ਨੇ, ਸੋਹਣਾ। ਇਹ ਰਿਸੈਪਸ਼ਨ ਤੇ ਕੋਈ ਵੀ ਹੈ ਨਹੀਂ, ਕਿੱਧਰ ਚਲੇ ਗਏ ਸਭ। लॉक सिस्टम है ना थे। वेल लॉन्ड्री सर्विस देखनी पैनी है कित्थे जा। फुकेट देने एक्सप्लोर करते हैं थोड़ा जिहा फुकेट नूं। सोहना यार, चलो बैंकॉक चलो खैर मैं गया नहीं कदे है ना, पर मैं बहुत बंदे इत्थे देखे जिहड़े सीधे बैंकॉक तो फुकेट आए हो सकदा पहलां उत्थे गए होण, पर उन्होंने फुकेट ज़्यादा वधिया लग्या। टाउन वधिया ते सब कुछ है यार, हर एक चीज़ ऑल इन वन है। बीचस भी है, ओल्ड टाउन भी है, नाइट लाइफ भी है, सारा कुछ है। लॉन्ड्री लभ रहे हैं तो आप, तो मैं इधर गली च आया कदे को, कितनी वधिया सोहनी गली है। तो कितने दस नहीं रही यार। तो पीछे केक। Excuse me. Hello, coconut. Hello. Yes. How much? 35. 35 baht. One chup. One. 35. 35 baht ਦਾ साइज भी छोटा है। सो पीली है यार। ตอนนี้ที่ใครชื่อมีชื่อโอกับบัตรไอ้นิดเนี่ยบัตรเสียหมา मैं इत्थे पुछया कईयां नूं, इत्थे किते नेड़े लॉन्ड्री सर्विस है नहीं यार। मेरे हिसाब नाल बैंकॉक ही देखांगे जाके, वहीं रखने पैने आ, पर जगह बहुत सोहनी है। देखो
Got me too. I know the reflection. GoPro ਲਈ ਫਿਰਦਾ ਜੀ GoPro ਹਾਂ ਇੱਕ ਮੰਦਿਰ ਹੈ ਅੰਦਰ ਇੱਥੇ ਦੇਖੋ ਇਹਨਾਂ ਦੀ ਭਾਸ਼ਾ 'ਚ ਕੋਈ ਲਿਖਿਆ ਵਾ ਪਤਾ ਨਹੀਂ ਲੱਗ ਰਿਹਾ ਕੀ ਲਿਖਿਆ ਇਹਨਾਂ ਨੇ ਪਰ ਮੰਦਿਰ ਆ ਕੋਈ ਵੱਡਾ ਸਾਰਾ ਇੱਥੇ ਵੀ ਗੋਰੇ ਜਾਂਦੇ ਹੈਗੇ ਅੰਦਰ ਬਣਿਆ ਹੋਇਆ ਕਾਫੀ ਕੁਛ ਪਰ ਮੇਰੇ ਕੋਲ ਕੱਪੜੇ ਆ ਯਾਰ ਪਹਿਲਾਂ ਲਾਉਂਡਰੀ ਵਾਲਾ ਚੱਕਰ ਦੇਖੀਏ ਕਿੱਥੇ ਆ ਇਹਦਾ ਤਾਂ ਕਿਤੇ ਨਹੀਂ ਮਿਲਿਆ ਹੋਰ ਪਾਸੇ ਦੇਖਦੇ ਆ ਪਤਾ ਨਹੀਂ ਇੱਥੇ ਹੈਗਾ ਵੀ ਹੈਗਾ ਕਿ ਨਹੀਂ ਨੇੜੇ ਪਰ ਜਗ੍ਹਾ ਬਹੁਤ ਵਧੀਆ ਘਰ ਘਰ ਬਹੁਤ ਸੋਹਣੇ ਬਣੇ ਹੋਏ ਆ ਤੇ ਰਹਿਣ ਨੂੰ ਇੱਕ ਲਾਉਂਡਰੀ ਲੱਭੀ ਆ ਯਾਰ ਆਹ ਇਦਾਂ ਦੀ ਤੇ ਇਹ 100 ਬਾਅਦ ਦੇ ਵਿੱਚ ਧੋ ਕੇ ਦੇਣਗੇ ਮਹਿੰਗਾ ਯਾਰ ਕੰਮ ਉੱਥੇ 50 ਬਾਅਦ 'ਚ ਧੋਈ ਜਾਂਦੇ ਸੀਗੇ ਮੈਂ ਧਵਾਏ ਨਹੀਂ 50 ਵੱਧਦੇ ਨੇ ਪੈ ਗਏ ਚਲ ਕੋਈ ਗੱਲ ਨਹੀਂ ਚਲੋ ਹੁਣ ਵਾਪਸ ਚੱਲਦੇ ਹਾਂ ਆਹ ਦੇਖੋ ਇੱਥੇ ਇੱਦਾਂ ਦੁਕਾਨਾਂ ਲੱਗਦੀਆਂ ਤਿਆਰ ਕਰੀ ਜਾਂਦੇ ਆ ਦੁਕਾਨ ਇੱਥੇ ਜੂਸ ਜਾਸ ਦਿੰਦੇ ਆ ਉਹ ਕੋਈ ਇੰਡੀਅਨ ਜੂਸ ਪੀ ਜਾਂਦੇ ਉਹਦੇ ਇੱਦਾਂ ਤਿਆਰ ਪੀ ਜਾਂਦਾ ਦੇਖੋ ਅੰਬ ਦਾ ਜੂਸ ਅਜੇ ਲਾਈ ਜਾਂਦੇ ਨਾ ਦੁਕਾਨਾਂ ਨੌਨ ਵੈਜ ਜ਼ਿਆਦਾ ਤੁਹਾਨੂੰ ਨੌਨ ਵੈਜ ਦੇਖਣ ਨੂੰ ਮਿਲੂਗਾ ਇੱਥੇ ਵੈਜ ਬਹੁਤ ਘੱਟ ਆ ਹੈਲੋ ਗੱਡੀਆਂ ਗੁੱਡੀਆਂ ਲੰਘਣੀਆਂ ਮੁਸ਼ਕਿਲ ਹੋ ਜਾਂਦੀਆਂ ਇੱਥੇ ਦੇਖੋ ਆਹ ਬਣਾਈ ਜਾਂਦੇ ਪਤਾ ਨਹੀਂ ਕਾਹਦਾ ਜੂਸ ਆปกติร้านหนึ่งได้ทางแดงเยอะขึ้นนะ ਆਹ ਤਾਂ ਪਤਾ ਨਹੀਂ ਕਰਨੇ ਦਾ ਲੱਗਦਾ ਪਤਾ ਨਹੀਂ ਕਾਹਦਾ ਪੁੱਛ ਗਿਆ 30 80 What is this? sugar cane Sugar cane गन्ने का जूस अच्छा How much for? 30 30 for this 30 बात है भाई बोतल ले लगे एक दा
30 ਬਾਤ ਦਾ ਗੰਨੇ ਦਾ ਜੂਸ ਠੀਕ ਹੈ, ਸਸਤਾ ਹੈ, ਵਧੀਆ ਵੀ ਆ, ਠੰਡਾ ਠੰਡਾ ਪੀ ਸਕਦੇ ਹੋ ਤੁਸੀਂ। ਬਾਕੀ ਸੌਸ ਵਗੈਰਾ ਦੇਖੋ ਚੱਲ ਰਹੀਆਂ ਇੱਥੇ, ਠੰਡੇ ਨਹੀਂ ਹੋਣੇ ਸਾਰੇ ਸੈੱਟ ਕਰੀ ਜਾਂਦੇ ਆ ਸਿਸਟਮ ਇਹ ਸਾਰਾ, ਕਿਉਂਕਿ ਰਾਤ ਨੂੰ ਇੱਥੇ ਮਾਰਕੀਟ ਲੱਗਦੀ ਹੋਣੀ ਵਧੀਆ ਲਗਾ ਕੇ ਤਕੜੀ ਆ ਬਣਾਈ ਜਾਂਦੇ ਆ। ਦੇਖੋ ਪਤਾ ਨਹੀਂ ਕੀ ਹੈ ਯਾਰ, ਬਹੁਤ ਕੁਛ ਲੱਗੇ ਪਾ ਦੋ ਦੇਖਦੇ ਤਾਂ ਨਹੀਂ ਜਾਂਦੇ ਦੂਰ ਪਿਆ। Hey, let's go for 10. Eh? 10. 10, yes. 10. Yeah, good. Nice. ਜੇ ਮੇਲਾ ਨਹੀਂ ਲੱਗਿਆ ਹੁੰਦਾ ਉਵੇਂ ਆ, ਮੇਲਾ ਹੀ ਲੱਗਿਆ ਹੋਇਆ ਹਿਸਾਬ ਦਾ ਇੱਥੇ। ਪਹਿਲਾਂ ਬਹੁਤ ਇੱਧਰ ਨੂੰ ਮੁੜ ਗਏ ਸੀਗੇ। पता नहीं की रखी बैठे, बड़ा कुछ है भाई। और दुकान ब्यूटीफुल है सब तो। हाँ जी, लॉन्ड्री तो बाद ਆਪਾਂ ਕੱਪੜੇ ਦੇ ਆਏ ਸੀ ਉੱਥੇ, ਕੱਲ੍ਹ ਨੂੰ ਲੈ ਕੇ ਆਵਾਂਗੇ 10 ਵਜੇ ਫੜ ਕੇ। ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਇਆ ਕਿੱਦਾਂ ਸਟਾਲਾਂ ਵਗੈਰਾ ਲੱਗੀਆਂ ਹੋਈਆਂ ਸੀ, ਹੈ ਨਾ। ਹੁਣ ਆਪਾਂ ਆ ਗਏ ਹੈਗੇ ਫਿਰ ਆਪਣੇ ਹੋਸਟਲ 'ਚ, ਥੋੜ੍ਹਾ ਆਰਾਮ ਕਰਦੇ ਹਾਂ ਯਾਰ। ਟਾਈਮ ਤਕਰੀਬਨ ਹੋ ਗਿਆ ਹੋਊਗਾ, ਟਾਈਮ ਵੱਲ ਧਿਆਨ ਹੀ ਨਹੀਂ ਗਿਆ, 3:48 ਹੋ ਗਿਆ। ਮਾੜਾ ਮੋਟਾ ਕੰਮ ਕਰਦੇ ਹਾਂ ਆਫਿਸ ਦਾ ਅਤੇ ਆਰਾਮ ਕਰਦੇ ਹਾਂ। ਕੱਲ੍ਹ ਨੂੰ ਮਿਲਾਂਗੇ ਤੁਹਾਨੂੰ, ਠੀਕ ਹੈ। ਅੱਜ ਦੀ ਵੀਡੀਓ ਇੰਨੂ ਹੀ ਸੀ। ਤੁਸੀਂ ਫੁਕਟ ਟਾਊਨ ਦੇਖ ਲਿਆ ਹੈਗਾ, ਇੱਦਾਂ ਦਾ ਵਧੀਆ ਹੈਗਾ। ਜੇ ਤੁਸੀਂ ਪਟੌਂਗ ਬੀਚ ਆਉਂਦੇ ਹੋ ਉਸ ਤੋਂ ਬਾਅਦ ਇਹਦਾ ਵੀ ਤੁਸੀਂ ਟੂਰ ਕੱਢ ਸਕਦੇ ਹੋ, ਬਹੁਤ ਵਧੀਆ, ਠੀਕ ਹੈ। ਅਤੇ ਖੈਰ ਹੁਣ ਕੱਲ੍ਹ ਨੂੰ ਬੈਂਕਾਕ ਦੀ ਬੱਸ ਲਾਵਾਂਗੇ ਆਪਾਂ। ਕੱਲ੍ਹ ਨੂੰ ਮਿਲਦੇ ਤੁਹਾਨੂੰ, ਬੱਸ ਸਟੈਂਡ ਵਗੈਰਾ ਸਾਰਾ ਕੁਝ ਦਿਖਾਉਣੇ ਆ, ਉੱਥੇ ਜਾਂਦੇ ਹਾਂ ਜਰਨੀ ਕਿੱਦਾਂ ਰਹਿੰਦੀ ਹੈ। ਸੋ ਤਦ ਤੱਕ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਠੀਕ ਹੈ। ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੇ ਤੁਸੀਂ ਨਹੀਂ ਕੀਤਾ, ਅਤੇ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਸ਼ੇਅਰ ਕਰ ਦਿਓ। WhatsApp, Instagram, Facebook ਦੇ ਥਰੂ ਆਪਣੇ ਚੈਨਲ ਨੂੰ ਸ਼ੇਅਰ ਕਰ ਦਿਓ। ਸੋ ਮਿਲਦੇ ਤੁਹਾਨੂੰ ਕੱਲ੍ਹ ਨੂੰ, ਬਾਏ ਬਾਏ।